चलो एक ऐसा माहौल बनिया अज किसान यूनियन की लीडर की आप गल करते हैं साडे बेटे की नौजवान साथी जो लीडर किसान यूनियन मैं आप दो जने औजला साहब जो एम पी ने कांग्रेस के अमृतसर तो सवा साल मैं जंतर मंत्र कोई एम पी नहीं सवा साल दिन रात मीह होेरी हो सवा साल जंतर मंत्र नहीं जिन्ना चिर किसान बैठे है उन्ना चिर मैं औजला साहब अभी दो एम पी देश को जंतर मंत्र फुटपाथ के धरने एक दिन भी नहीं सवा साल बैठे ठीक है अजे की असी उल्ट पार्टी सी कांग्रेस पर यह बिल की हम उस पर डिबेट करने की जरूरत नहीं क्योंकि जो माहौल बारे दस नहीं सकते जो किसी चीज के उल्ट प्रचार हो जाए फिर उन्होंने दोबारा लोगों जो कोई गल कर जो कड़ नहीं सकती हुई है सरकार वो वापस लिया अजे की मैं उस गल जाना नहीं चाहता भी वो की फायदे से की नुकसान से वो तो हो गया हम कम गल खत्म पर अगे देखो किन्ने सियाने हम हरियाणे वाले भी अपने नाल धरनिया से बैठे सब कुछ किया दिल्ली जो वोटा की बारी आई सारा कुछ लेंगे उधरों भी लेंगे धरनिया च भी करा ले किसान जो सरकार पता भी मोदी की बननी है देश च उतो लेना सरकार उन्होंने फिर हरेक कहता कांग्रेस आ गई बीजेपी हार गई पिछली बार नालों भी वध सीटा आ गई अज देखो कितने पहुंच गए मैं झूठ नहीं क्योंकि मेरी इलेक्शन तो नहीं कि जो मैं मतलब झूठ गल करके सरदार मनप्रीत सिंह खड़े मैं सच्ची गल तुम दसदा कि जो मंच सियासत करनी बड़ी सौखी है ये कहना मोदी साहब कोई आर एस एस की गल भी बीजेपी जी तो दुश्मन ने क्यों दुश्मन ने कारण तो दसो क्यों दुश्मन ने जो प्रधानमंत्री आ चरणजीत चन्नी जो मुख्यमंत्री सी जो तीन महीने जी चबड़ेल साहब भी मंत्री पहले कैप्टन साहब ने तो बनाई नहीं किसे उदो इन्होंने छह प्रधानमंत्री तुम याद रखो फिरोजपुर आ रहे उन्होंने जहाज नहीं चढ़े हैलीकॉप्टर नहीं चढ़े मीह पै गया वो कहते भाई गड्डिया ला लो इन्होंने चार बंद पुलिस वालों कह के प्रधानमंत्री की हजे गड्डी रोकनी उधर सारा वो कर्जा माफ कर मैं तो कांग्रेसी मैं मैनू पता भी वो खिलाफ बना के भी अब मैं सानू सारे एम पी दूजे भी पंजाब सद्या जो ऑपोजिशन मैं अब पंजाब का सारा कर्जा माफ कर चले तो जिन्हें भी बॉर्डर दिया जिले ने अमृतसर तरन तारण गुरदासपुर फिरोजपुर उत्थे जिहड़ा भी मर्जी कोई कारखाना कोई फैक्ट्री कोई भी काम शुरू करो उत्थे कोई जिवें हिल स्टेट पहाड़ी स्टेटां दा कोई टैक्स नहीं हो कोई वैट नहीं होगा सारे पुरे आके काम करदे धर्मी फौजी इन्ना भी उस बंदे नूं जांच के जिहड़े धर्मी फौजी अपने उस वेले फौज च 84 च आ गए सी उन्हां दीआं नौकरियां उन्हां दे बच्चिआं नूं नौकरियां उन्हां दा सारा कुछ बाहर करना गोविंदगढ़ नूं इहनूं स्टील हब ऑफ इंडिया बना रहे सी 2% जोर सारा मनप्रीत सिंह भी बठिंडे चले गए अपना 10 साल पहला रहे कांग्रेस ने भी 5 साल खजाना मंत्री बना दिया कोई कमी नहीं हूं नरेंद्र मोदी ने सोचा भी चंगे बंदे जो चार ने मैं लिया के इधर अपने लियावा जो कि आ नीह धरा मैं 27 की यह तो अपना सैमीफाइनल नीह धरा मनप्रीत सिंह बीजेपी पार्टी है कोई अपनी मर्जी में थोड़ी टिकट लेके आ गए मैं इतना चाहिए तो मैं इस करके ये उन्होंने भेजिया जे इन गल सा जोर है भी जे थोड़ा जा आप देखो ना आप आम आदमी पार्टी 96 तक पहुंचाते वो भी अपना ही बनाए
ਬਾਰੀ ਆਈ ਆਪਾਂ ਜਦੀ ਅੰਮ੍ਰਿਤਪਾਲ ਨੂੰ ਬਣਾਤਾ, ਇੱਥੋਂ ਬਾਰੀ ਆਈ ਜਦੀ ਆਪਾਂ ਮੁੰਡਾ ਖਾਲਸਾ ਬਣਾਤਾ। ਜੇ ਆਪਾਂ ਸਾਰਿਆਂ ਨੂੰ ਮੌਕਾ ਦੇ ਸਕਦੇ ਹਾਂ, ਇੱਕ ਵਾਰ ਆਪਾਂ ਬੀਜੇਪੀ ਨੂੰ ਕਿਉਂ ਨਹੀਂ ਦੇ ਸਕਦੇ? ਨਹੀਂ ਨਹੀਂ ਠੀਕ ਲੱਗੂ ਲਾ ਦਿਓ, ਫਿਰ ਕਿਹੜਾ ਧਰਨੇ ਨਹੀਂ ਦੇ ਹੋ ਜਾਣਗੇ, ਫਿਰ ਕਿਹੜਾ ਆਪਾਂ ਤੋਂ ਮੰਤਰੀ ਬਣਦੇ ਜਾਂ ਰਾਹ ਨਹੀਂ ਬੰਦ ਹੋਣ ਕਰਨਾ। ਮੈਂ ਤੁਹਾਨੂੰ ਜ਼ਿੰਮੇਵਾਰੀ ਨਾਲ ਕਹਿਣਾ, ਡਬਲ ਇੰਜਨ ਦੀ ਗੱਲ ਕਰਦੇ, ਮੈਂ ਦੇਸ਼ ਦਾ ਮੰਤਰੀ ਹਾਂ, ਸਾਰੇ ਸੂਬਿਆਂ 'ਚ ਜਾਂਦਾ, ਕਿਤੇ ਦੀ ਕਿਤੇ ਪਹੁੰਚ ਗਏ ਜੀ, ਆਪਣੇ ਤਾਂ ਚੁਣਾ ਹੀ ਕੁਛ ਨਹੀਂ, ਪੰਜਾਬ ਪਿੱਛੇ ਹੀ ਪਿੱਛੇ ਪਿੱਛੇ ਹੀ ਪਿੱਛੇ। ਤਾਂ ਜੇ ਨਾ ਬੱਚੇ ਜਾਂ ਬਾਹਰ ਬੂਰ ਜਾਂਦੇ ਉਹਦੇ ਤਾਂ ਪਤਾ ਨਹੀਂ ਆਪਾਂ ਲੜ ਲੜ ਕੇ ਕੀ ਆਪਣੇ ਹਾਲ ਹੁੰਦੇ, ਪਰ ਅੱਜ ਨਾ ਕੋਈ ਉਹਦੇ ਹਾਲਾਤ ਨੇ ਕੁਛ ਕੁ, ਜੇ ਤਾਂ ਪੱਕਾ ਜਿੰਨਾ ਚਿਰ ਉਹ ਰਹੇ ਨੇ ਜੰਮੂ ਕਸ਼ਮੀਰ ਵਰਗੇ 'ਚ ਵੀ ਕਿਸੇ ਕੋਈ, ਆ ਹੁਣ ਫਿਰ ਸਰਕਾਰ ਬਣੀ ਹੈ, ਪਤਾ ਨਹੀਂ ਕਿਹੋ ਜਿਹੇ ਹਾਲਾਤ ਹੋਣਗੇ। ਪਰ ਆਪਾਂ ਅਮਨ ਸ਼ਾਂਤੀ ਲਈ, ਤੁਸੀਂ ਤਾਂ ਸਾਰੇ ਸਮਝਦੇ ਹੋ ਜਿਹੜੇ ਉਹਦੇ ਬੈਠੇ, ਮੈਨੂੰ ਕਹਿਣ ਦੀ ਲੋੜ ਨਹੀਂ, ਤੁਹਾਡੇ ਮਨ ਬਣੇ ਆ ਤਾਂ ਤੁਸੀਂ ਉਹਦੇ ਬੈਠੇ। ਪਰ ਇਹ ਗੱਲ ਦਾ ਪ੍ਰਚਾਰ ਕਰਨਾ ਪੈਣਾ ਵੀ ਭਾਈ ਜੇ ਆਪਾਂ ਅੱਗੇ ਅਸੀਂ ਪ੍ਰਧਾਨ ਮੰਤਰੀ ਨੂੰ ਕਹਾਂਗੇ ਭਾਈ ਉਹਨੂੰ ਲੋਕ ਤਿਆਰ ਕਰਦੇ ਆਓ, ਹੁਣ ਤੁਹਾਨੂੰ ਕੋਈ ਰੋਕਦਾ ਨਹੀਂ, ਆ ਕੇ ਫਿਰ ਜਿਹੜੇ ਆਪਣੇ ਭੰਡਾਰ ਨੇ ਖੋਲੋ ਸਾਡੇ। ਜਿੰਨਾ ਦੇਖੋ ਤੁਸੀਂ ਤਾਂ ਸਭ ਪ੍ਰਧਾਨ ਮੰਤਰੀ ਮੈਂ ਦੇਖੇ ਆ, ਜਦੋਂ ਆ ਜਾਂਦੇ 5 ਮਿੰਟ ਲਈ ਪੱਗ ਕਿਸੇ ਦੀ ਬੰਨੀ ਬਣਾਈ ਉੱਤੇ ਰੱਖੀ, ਟੋਪੀ ਵਾਂਗੂ ਜਾਂਦੇ ਨਾ। ਇਹ ਇੱਕ ਨਰਿੰਦਰ ਮੋਦੀ ਹੈ ਵੀ ਜਿਹੜਾ ਪੱਗ ਆ ਕੇ ਸਜਾਉਂਦਾ ਉਹ ਕਹਿੰਦਾ ਨਾ ਪੱਗ ਪਹਿਲਾਂ ਸਜਾਓ ਬੰਨੋ, ਮੈਂ ਇਹ ਨਹੀਂ ਰੱਖਣੀ ਪੱਗ, ਮਹੱਤਤਾ ਤੇ ਉਦੋਂ ਜਾਣ ਤੋਂ ਬਾਅਦ ਉਹਨੂੰ ਨਾਲ ਲੈ ਕੇ ਆਪਣੇ ਨੋਸ਼ਾਖਾਨਾ ਜਿੱਥੇ ਵੀ ਘਰ 'ਚ ਉੱਥੇ ਉਸ ਲਈ। ਅੱਜ ਮੈਨੂੰ ਬਾਪੂ ਜੀ ਦੱਸੋ ਕਿਹੜੇ ਹੋਰ ਗੁਰੂ ਦਾ ਜਾਂ ਕਿਹੜੇ ਕਿਸੇ ਕਿਹੜਾ ਸਾਲ ਮਨਾਇਆ ਜਾਂਦਾ ਪਿਆ, ਇਹ ਆਪਣੀ ਕੁਰਬਾਨੀ ਆ, ਵੀਰ ਬਾਲ ਦਿਵਸ ਕਿਉਂ ਨੀ ਕਿਸੇ ਨੂੰ ਯਾਦ ਸੀ ਪਹਿਲਾਂ, ਇਹ ਮੋਦੀ ਨੇ ਸ਼ੁਰੂ। ਅੱਜ ਸਾਰੀ ਦੇਸ਼ ਦੁਨੀਆ 'ਚ ਉਦਮ ਸਾਹਿਬਜ਼ਾਦਿਆਂ ਦੇ ਗ੍ਰੰਥ ਤੇ ਛੁੱਟੀ, ਆ ਲਾਂਘਾ ਕਰਤਾਰਪੁਰ ਦਾ ਤਾਂ ਕੋਈ ਸੋਚ ਹੀ ਨਹੀਂ ਸਕਦਾ ਵੀ ਪਾਕਿਸਤਾਨ ਉਹ ਹਿੰਮਤ ਵੀ ਕੋਈ ਕਰ ਲਈ, ਕਿਉਂ ਨੀ ਪਹਿਲਾਂ ਖੋਲਿਆ। ਮਨਮੋਹਨ ਸਿੰਘ ਵੀ ਸੀ, ਹੁਣ ਅੱਗੇ ਵੀ ਉਹ ਕਹਿੰਦਾ ਭਾਈ ਮੈਂ ਸਾਰਾ ਕੁਛ ਕਰਨਾ ਚਾਹੁੰਦਾ, ਮੇਰੇ ਤੋਂ ਕਰਾਸ ਤਾਂ ਲੋਕ, ਮੈਨੂੰ ਮੌਕਾ ਤਾਂ ਦਿਓ ਕਰਨ ਦਾ, ਇੰਨਾ ਉਹਦਾ ਸਿੱਖਾਂ ਨਾਲ ਪੰਜਾਬੀਆਂ ਨਾਲ ਉਹਦਾ ਇੰਨਾ ਪਿਆਰ। ਅਸੀਂ ਤਾਂ ਇਹੀ ਇੱਕ ਆਪਣੇ ਆਪ ਨੂੰ ਵੀ ਵਿੱਚ ਉਹਦੇ, ਮੈਂ ਬੜਾ ਲੋਕਾਂ ਨੂੰ ਲੁਧਿਆਣੇ ਵੀ ਕਿਹਾ ਉਹ ਵੀ ਮੈਂ ਸਿਰਫ ਇਸ ਕਰਕੇ ਨਹੀਂ ਕਿਹਾ, ਮੈਂ MP ਤਾਂ ਇੱਥੇ ਵੀ ਤੁਸੀਂ ਮੈਨੂੰ ਬਣਾ ਦੇਣਾ ਜੀ 1 ਲੱਖ ਵੋਟ 'ਤੇ ਜਿੱਤ ਜੂ ਮੈਂ ਕਾਂਗਰਸ 'ਚੋਂ ਵੀ, ਪਰ ਜੇ ਵਿੱਚ ਜਾਵਾਂਗੇ ਨਹੀਂ ਗੇ, BJP 'ਚ ਜਾ ਕੇ ਵਿੱਚ ਬੈਠਾਂਗੇ ਨਹੀਂ, ਤੇ ਉੱਥੋਂ ਆਪਣੇ ਹਿਸਾਬ ਕਿਤਾਬ ਆਪਣਾ ਹੱਕ ਕਿਵੇਂ ਲਵਾਂਗੇ, ਜਾਣਾ ਤਾਂ ਪਊ। ਤੇ ਇਸ ਕਰਕੇ ਜੇ ਆਪਾਂ ਹੁਣ ਇਹੋ ਜਿਹੇ ਬਣਾ ਕੇ ਰੱਖਣੇ ਆ, ਚਲੋ ਉਹ ਗੱਲ ਜੇ 27 'ਚ ਕਰਾਂਗੇ, ਮਾਨ ਸਾਹਿਬ ਵਾਲੀ ਵੀ ਇੱਕ ਐਸੇ ਅਣਜਾਣ ਬੰਦੇ, ਆ ਬੀਬੀਆਂ ਨੂੰ ਸਾਰੀਆਂ ਨੂੰ ਕਹਿ ਕੇ ਲਓ ਜੀ ਆਇਆ 2000, ਅੱਜ ਪਿੰਡ 'ਚ ਉਹ ਵੀ ਭਾਈ 36,000 ਹੋ ਗਏ, ਕਿੰਨੇ ਮਹੀਨੇ ਹੋ ਗਏ ਉਹਨੇ ਸਰਕਾਰ ਬਣੀ, 32,000 ਤਾਂ ਇੱਕ ਇਕੱਲੀ ਮੇਰੀ ਮਾਂ ਪੈ, ਜੇ ਸੱਸ ਨੂੰ ਤੇ 32 ਕਿੰਨਾ ਹੋ ਗਿਆ, 64 ਹੋ ਪਿਆ, ਤੇ 2500 ਪੈਨਸ਼ਨ ਕਹੀ ਸੀ ਬਾਪੂਆਂ ਨੂੰ, 1000 32 ਇਹਨਾਂ ਦਾ ਹੋ ਗਿਆ, 64 ਤੇ 32 ਗੱਲ ਲੱਖ ਤੇ ਪਹੁੰਚ ਗਈ, ਲੱਖ ਤਾਂ ਇਕੱਲੇ ਇਕੱਲੇ ਘਰ ਦਾ ਦੇਣ ਵਾਲਾ ਆਮ ਆਦਮੀ ਦਾ, ਇਹ ਵੋਟ ਕੀ ਦੇ ਦੇਣਗੇ ਤੁਸੀਂ ਆਹੋ ਸਾਹਿਬ ਜਿਹੜੀਆਂ, ਇਹਨਾਂ ਨੇ ਇਹ ਨੀ ਕਿਹਾ ਸੀ, ਇਹਨੇ ਗਰੰਟੀਆਂ ਕਿਹਾ ਸੀ, ਅੱਜ ਕਿੱਥੇ ਆ 2500 ਕਿੱਥੇ 1000 ਵੋਟ, ਮੈਂ ਹਜੇ ਗੱਲਾਂ ਹੀ ਨੀ ਕੀਤੀਆਂ ਜਿਹੜੀਆਂ ਇਹਨਾਂ ਉਹਦੇ ਬਾਰੇ ਵੀ ਸੋਚਣਾ, ਉਹਦੇ ਬਾਰੇ ਵੀ ਇਹ ਸੋਚ ਆ, ਚਾਹੇ ਮੈਂ ਪਿਛਲੀ ਆਪਣੀ ਇਲੈਕਸ਼ਨ 'ਚ ਆ, ਚਾਹੇ ਰਿਕਾਰਡਿੰਗ ਹੋ ਰਹੀ ਹੈ, ਮੈਂ ਮੂੰਹ ਤੇ ਕਹਿੰਦਾ ਵੀ ਉਹਦੇ ਬਾਰੇ ਵੀ ਸੋਚਿਆ ਜਾਊਗਾ, ਜੋ ਰਵਾਇਤੀ ਸਾਡੇ, ਚਾਹੇ ਉਹਦੇ ਠੇਕੇ ਸੀ ਡੋਡਿਆਂ ਦੇ, ਚਾਹੇ ਉਹਦੇ ਉੱਕੀ ਦੇ ਜਾਂ ਜੋ ਵੀ ਸੀਗਾ, ਉਹਨੂੰ ਖਤਮ ਕਰਕੇ ਵੀ ਤਾਂ ਅਸੀਂ ਨੁਕਸਾਨ ਚਾਹ ਉਹਦਾ ਨਾ ਕੰਮ ਕਰਦੇ ਸੀ ਲੋਕ, ਐਵੇਂ ਤਾਂ ਨਹੀਂ ਇਹ ਅੱਜ ਹਰੇਕ ਕਹਿ ਰਹੇ ਦਾ ਗ੍ਰੀਨ ਰੈਵੋਲੂਸ਼ਨ ਆ ਗਿਆ ਜੀ, ਕਿਵੇਂ ਇਸ ਕਰਕੇ ਉਹ ਚੀਜ਼ਾਂ ਬੰਦ ਕਰਕੇ ਵੀ ਸਾਡਾ ਨੁਕਸਾਨ ਹੋਇਆ, ਉਹਦੇ ਬਾਰੇ ਵੀ ਅਸੀਂ ਸੋਚਣਾ ਪਿਆ ਕਿ ਕਿਵੇਂ ਬਚਾ ਸਕੀ ਆ, ਚਿੱਟਾ ਜਿਹੜਾ ਕੁਛ ਆਇਆ ਤਾਂ ਨਹੀਂ ਆਇਆ, ਜਦੋਂ ਉਹ ਚੀਜ਼ਾਂ ਨਹੀਂ ਦੇਖੋ ਮੌਕਾ ਨਹੀਂ ਮਿਲਦੀ, ਇਸ ਕਰਕੇ ਉਹਦੇ ਬਾਰੇ ਵੀ ਬੜਾ ਸੈਂਟਰ ਦੀ ਸਰਕਾਰ ਤੋਂ ਇਹ ਫੈਸਲੇ ਕਰਾਉਣ ਵਾਲੇ ਆ ਪੰਜਾਬ ਦੇ, ਪਰ ਜ਼ਿਆਦਾ ਚਲੋ ਗੱਲਾਂ ਦੱਸਣੀਆਂ ਹਾਂਜੀ ਕਰਦੀ ਬਹੁਤ ਵਧੀਆ।